ਮਾੜਾ ਟਾਈਮ ਵੇਖ ਕੇ ਕਈਆਂ ਨੇ ਮਖੌਲ ਬਣਾਇਆ, ਕਈਆਂ ਨੇ ਜੁਗਤਾਂ ਮਾਰੀਆਂ, ਕਈਆਂ ਨੇ ਚਿੰਗੇ ਲਾਏ ਹੈਂ, ਕਈਆਂ ਨੇ ਤਾਨੇ ਮਾਰੇ, ਕਈਆਂ ਨੇ ਮਿਹਣੇ ਮਾਰੇ, ਕਸਰ ਕਿਸੇ ਵੀ ਨਹੀਂ ਛੱਡੀ। ਤੇ ਉਹ ਜਿੰਨੇ ਹੱਸਣ ਵਾਲੇ ਸਨ ਨਾ ਉਹਨਾਂ ਦੇ ਬਾਰੇ ਇੱਕ ਸ਼ੇਰ ਯਾਦ ਆ ਗਿਆ कि हालाते परेशान तो गुजर ही जाएंगे पर अहबाब के होंठों की हंसी याद रहेगी। साडे हौसले बुलंद रखी मालका दिन माड़े चंगे जिंदगी